ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਵਿਖੇ ਮਹਾਰਾਜਾ ਮਹਿੰਦਰ ਸਿੰਘ ਜੀ ਦੇ 165ਵੇਂ ਜਨਮ ਦਿਨ ਦੇ ਸੰਬੰਧ ਵਿੱਚ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਸਮਾਰੋਹ ਵਿੱਚ ਮਹਾਰਾਣੀ ਪਰਨੀਤ ਕੌਰ, ਸਾਬਕਾ ਵਿਦੇਸ਼ ਰਾਜ ਮੰਤਰੀ, ਭਾਰਤ ਸਰਕਾਰ ਜੀ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਕਾਲਜ ਹਾਲ ਵਿਖੇ ਸਮਾਰੋਹ ਦੀ ਸ਼ੁਰੂਆਤ ਮਹਾਰਾਣੀ ਪਰਨੀਤ ਕੌਰ ਜੀ ਅਤੇ ਹੋਰ ਮਹਿਮਾਨਾਂ ਵੱਲੋਂ ਸਮਾਂ ਰੋਸ਼ਨ ਕਰਕੇ ਮਹਾਰਾਜਾ ਮਹਿੰਦਰ ਸਿੰਘ ਜੀ ਦੇ ਵਿਸ਼ਾਲ ਚਿੱਤਰ ਦੇ ਪੁਸ਼ਪ ਅਰਪਿਤ ਕੀਤੇ ਗਏ। ਇਸ ਉਪਰੰਤ ਮੁੱਖ ਮਹਿਮਾਨ ਵੱਲੋਂ ਫਾਈਨ ਆਰਟਸ ਵਿਭਾਗ ਦੇ ਵਿਦਿਆਰਥੀਆਂ ਵੱਲੋਂ ਮਹਿੰਦਰਾ ਕਾਲਜ ਨਾਲ ਸੰਬੰਧਿਤ ਬਣਾਈਆਂ ਗਈਆਂ ਪੇਂਟਿੰਗ ਦੀ ਪ੍ਰਦਰਸ਼ਨੀ ਵੀ ਵੇਖੀ ਗਈ। ਮਹਾਰਾਣੀ ਪਰਨੀਤ ਕੌਰ ਜੀ ਨੇ ਆਪਣੇ ਭਾਸ਼ਣ ਦੌਰਾਨ ਬੋਲਦਿਆਂ ਕਾਲਜ ਵਿਦਿਆਰਥੀਆਂ, ਪ੍ਰਿੰਸੀਪਲ ਅਤੇ ਸਟਾਫ ਮੈਂਬਰ ਜੀ ਨੂੰ ਮਹਾਰਾਜਾ ਮਹਿੰਦਰ ਸਿੰਘ ਜੀ ਦੇ ਜਨਮ ਦਿਨ ਸੰਬੰਧੀ ਇਸ ਸਮਾਰੋਹ ਨੂੰ ਆਯੋਜਨ ਕਰਨ ਦੀ ਵਧਾਈ ਦਿੱਤੀ ਅਤੇ ਮਹਿੰਦਰਾ ਕਾਲਜ ਨੂੰ NAAC ਵੱਲੋਂ ਪਹਿਲੇ ਸਥਾਨ ਤੇ ਰਹਿਣ ਤੇ ਕਾਲਜ ਦੀ ਪ੍ਰਸ਼ੰਸਾ ਵੀ ਕੀਤੀ। ਅੱਜ 165ਵਾਂ ਜਨਮ ਦਿਨ ਮਨਾ ਰਹੇ ਨੇ ਮਹਾਰਾਜਾ ਮਹਿੰਦਰ ਸਿੰਘ ਜੀ ਦਾ, ਜਿਨ੍ਹਾਂ ਦੇ ਨਾਮ ਦੇ ਉੱਤੇ ਇਹ ਕਾਲਜ ਬਣਿਆ। ਇਹ 1857 ਜਾਂ 75 ਦੇ ਵਿੱਚ ਬਣਿਆ ਸੀ। ਉਦੋਂ ਇਹਦੀ ਅਫੀਲੀਏਸ਼ਨ ਕਲਕੱਤਾ ਯੂਨੀਵਰਸਿਟੀ ਨਾਲ ਹੋਈ ਸੀ। ਮਹਾਰਾਜ ਮਹਿੰਦਰ ਰਜਿੰਦਰ ਸਿੰਘ ਜੀ ਨੇ ਮੰਗਵਾਇਆ ਸੀ ਇਹਨਾਂ ਦੇ ਮਹਿੰਦਰ ਸਿੰਘ ਜੀ ਦੇ ਨਾਮ 'ਤੇ। ਔਰ ਅੱਜ ਤੱਕ ਇਹ ਸਾਡਾ ਇੱਕ ਪ੍ਰੀਮੀਅਰ ਇੰਸਟੀਟਿਊਟ ਹੈਗਾ। ਔਰ ਜਿਹੜੇ ਅੱਜ ਟੈਲੈਂਟ ਦੇਖਿਆ ਇਹ ਆਰਟ ਐਗਜ਼ਿਬਿਸ਼ਨ ਦੇ ਵਿੱਚ, ਬਹੁਤ ਖੁਸ਼ੀ ਹੋਈ। ਇੱਕ ਇੱਕ ਬੱਚੇ ਨੇ ਬਹੁਤ ਹੀ ਸੁੰਦਰ ਪੇਂਟਿੰਗਸ ਬਣਾਈਆਂ ਨੇ। ਮੈਂ ਵਧਾਈ ਦਿੰਦੀ ਹਾਂ ਬੱਚਿਆਂ ਨੂੰ, ਸਟੂਡੈਂਟਸ ਨੂੰ, ਆਪਣੇ ਸਟਾਫ ਮੈਂਬਰਸ, ਫੈਕਲਟੀ ਮੈਂਬਰਸ ਔਰ ਪ੍ਰਿੰਸੀਪਲ ਮਿਸਿਸ ਹਾਂਕਰ ਨੂੰ। ਔਰ ਆਸ ਰੱਖਦੀ ਹਾਂ ਕਿ ਇਸੇ ਤਰ੍ਹਾਂ ਇਹਨੂੰ ਨੰਬਰ 1 ਕਾਲਜ ਗਿਣਿਆ ਗਿਆ ਇੰਡੀਆ ਦੇ ਵਿੱਚ। ਤਾਂ ਮੇਰੇ ਖਿਆਲ 'ਚ ਇਹ ਇੱਕ ਬਹੁਤ ਵੱਡੀ ਚੀਜ਼ ਹੈ ਪਟਿਆਲੇ ਸ਼ਹਿਰ ਲਈ। ਔਰ ਇਹਦੇ ਉੱਤੇ ਆਈ ਥਿੰਕ ਸਾਨੂੰ ਸਾਰਿਆਂ ਨੂੰ ਬਹੁਤ ਹੀ ਗਰਵ ਹੋਣਾ ਚਾਹੀਦਾ। ਪੂਰੀ ਤਿਆਰੀ ਹੈ, ਤਿਆਰੀ ਹੁੰਦੀ ਹੈ ਇਲੈਕਸ਼ਨ ਲਈ। ਜਿਹੜਾ ਇਲੈਕਟਿਡ ਰਿਪ੍ਰੈਜੈਂਟੇਟਿਵ ਹੁੰਦਾ ਹੈ ਨਾ, ਉਹ ਕੰਮ ਕਰੀ ਜਾਂਦਾ ਇਲੈਕਸ਼ਨ ਕਿਸੇ ਟਾਈਮ ਵੀ ਆ ਜਾਏ। ਕਿਸਾਨਾਂ ਨੂੰ ਲਗਾਤਾਰ ਅਰੈਸਟ ਕੀਤਾ ਜਾ ਰਿਹਾ ਇਸਦੇ ਸੰਬੰਧ ਤੁਹਾਨੂੰ ਕੀ ਲੱਗਦਾ, ਗੁਰਦਾਸਪੁਰ ਜਿਹੜੀ ਚੋਣ ਹੋਈ ਆ ਤਾਂ ਉਸ ਵੀ ਕਿਵੇਂ ਅੱਜ ਮੁਕਣਾ ਜਾ ਸਕਦਾ? ਆਈ ਡੋਂਟ ਥਿੰਕ ਸੋ। ਔਰ ਇਹਨਾਂ ਦੇ ਜਿਹੜੇ ਕੰਮ ਹੈ ਜ਼ਰੂਰ ਅਸੀਂ ਵਾਅਦੇ ਕੀਤੇ ਅਸੀਂ ਪੂਰੀ ਕਰਾਂਗੇ। 6 ਮਹੀਨੇ ਹੋਏ ਨੇ, ਤੁਹਾਨੂੰ ਪਤਾ ਹੈ ਕਿ ਕਿਸ ਹਾਲਤ ਦੇ ਵਿੱਚ ਪੰਜਾਬ ਛੱਡ ਕੇ ਗਏ ਨੇ ਅਕਾਲੀ BJP। ਉਸ ਨੂੰ ਸੁਧਾਰਨ ਲਈ ਅਸੀਂ ਆਪਣੇ ਸੁਧਾਰ ਕੇ ਆਪਣੇ ਵਾਅਦਿਆਂ 'ਤੇ ਪੂਰੇ ਆਵਾਂਗੇ। ਤਾਂ ਥੋੜ੍ਹਾ ਜਿਹਾ ਸਬਰ ਸਭ ਨੂੰ ਰੱਖਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਕੋਈ ਚੀਜ਼ ਵਿਗੜੇ ਮਿੰਟਾਂ ਵਿੱਚ ਤਾਂ ਉਹ ਜਾਦੂ ਦੀ ਛੜੀ ਨਾਲ ਠੀਕ ਨਹੀਂ ਹੁੰਦੀ। ਸੋ ਆਸ ਹੈ ਔਰ ਅਪੀਲ ਹੈ ਕਿ ਥੋੜ੍ਹਾ ਜਿਹਾ ਸਾਥ ਦੇਣ ਔਰ ਅਸੀਂ ਜ਼ਰੂਰ ਇਹਨਾਂ ਦੇ ਵਾਅਦੇ ਪੂਰੀ ਪੇਂਟਿੰਗ ਪ੍ਰਦਰਸ਼ਨੀ ਜਾਇਜ਼ਾ ਲਿਆ ਇੱਥੇ ਜ਼ਿਲ੍ਹਾ ਮੁਬਾਰਕ ਵਿੱਚੋਂ ਨਾ ਕੁਛ ਕਈ ਸਾਲ ਪਹਿਲਾਂ ਪੇਂਟਿੰਗ ਗੁੰਮ ਹੋਈ ਸੀ। ਉਹਦੀ ਉਸ ਸਮੇਂ FIR ਹੋਈ ਸੀਗਾ 8-10 ਸਾਲ ਪਹਿਲਾਂ ਦੀ ਗੱਲ। ਇੱਕ ਹਥਿਆਰ ਮਸ ਗੈਲਰੀ, ਉਹਦੇ ਵਿੱਚ ਕੁਛ ਹਥਿਆਰ ਵੀ ਗੁੰਮ ਹੋਏ ਸੀਗੇ। ਅਤੇ ਜਿਵੇਂ ਹੁਣ ਸਿੱਧੂ ਸਾਹਿਬ ਤੁਹਾਡੇ ਮੰਤਰੀ ਨੇ, ਉਹਨਾਂ ਨੇ ਮੁੱਦਾ ਚੁੱਕਿਆ ਹੋਇਆ, ਇਹ ਵੀ ਮੁੱਦਾ ਉਠਾਉਣ ਵਾਲਾ ਵੀ ਜਾਂਚ ਹੋਣੀ ਚਾਹੀਦੀ ਹੈ। ਕਿਉਂਕਿ ਜਦੋਂ ਹੀਰਾ ਸਿੰਘ ਕਾਬੜੀਆ ਸੱਭਿਆਚਾਰ ਮੰਤਰੀ ਸਨ, ਉਹਨਾਂ ਨੇ ਇੱਕ ਵਾਰੀ ਰਿਪੋਰਟ ਮੰਗੀ ਸੀ ਇਸ ਮਾਮਲੇ ਵਿੱਚ। ਫਿਰ ਮਿਲੀ ਸੀ ਉਹਨਾਂ ਨੂੰ ਰਿਪੋਰਟ? ਨਹੀਂ, ਸਾਨੂੰ ਤਾਂ ਉਹ ਰਸਤੇ ਆ ਨਹੀਂ ਸੀ। ਸੋ ਆਈ ਡੋਂਟ ਨੋ, ਹੁਣ ਸਿੱਧੂ ਸਾਹਿਬ ਨੂੰ ਕਹਾਂਗੇ ਉਹਦੀ ਜਾਂਚ 'ਚ ਜਾਣ ਔਰ ਉਹ ਸਿਰੇ ਚੜਾ। ਮੈਨੇ ਨਹੀਂ ਬਣਾਈ ਜੀ, ਉਹ CM ਔਰ ਮੰਤਰੀ ਸਾਹਿਬ ਨੇ ਬਣਾਈ ਹੈ। ਮਹਿੰਦਰ ਸਿੰਘ ਜੀ ਦਾ 165ਵਾਂ ਜਨਮ ਦਿਵਸ ਮਨਾ ਰਹੇ ਹਾਂ ਔਰ ਇਸ ਦੇ ਮਨਾਉਣ ਦਾ ਮੰਤਵ ਇਹ ਸੀ ਕਿ 165 ਸਾਲਾਂ ਬਾਅਦ ਸਾਡਾ ਕਾਲਜ ਮਹਿੰਦਰਾ ਕਾਲਜ ਵੀ ਉਸੇ ਸਟੇਜਰ 'ਤੇ ਖੜ੍ਹਾ ਹੈ। ਰਾਦਰ ਹੁਣ ਇਹ ਸਾਰੇ ਭਾਰਤ ਵਰਸ਼ ਵਿੱਚ ਨੰਬਰ 1 ਕਾਲਜ NAAC ਵੱਲੋਂ ਐਕਰੀਡਿਟ ਹੋਇਆ ਹੈ। ਇਸ ਓਕੇਜ਼ਨ 'ਤੇ ਅਸੀਂ ਮਹਾਰਾਣੀ ਪਰਨੀਤ ਕੌਰ ਜੀ ਨੂੰ, ਜਿਹੜੇ ਕਿ MLA ਹੈਗੇ ਆ ਪਟਿਆਲਾ ਜ਼ਿਲ੍ਹਾ ਤੋਂ, ਖਾਸ ਤੌਰ 'ਤੇ ਉਹਨਾਂ ਨੂੰ ਅਸੀਂ ਚੀਫ ਗੈਸਟ ਬੁਲਾਇਆ, ਕਿਉਂਕਿ ਮਹਾਰਾਣੀ ਪਰਨੀਤ ਕੌਰ ਉਸੀ ਫੈਮਿਲੀ ਨੂੰ, ਰੋਇਲ ਫੈਮਿਲੀ ਨੂੰ ਬਿਲੋਂਗ ਕਰਦੇ ਹੈ ਜਿਨ੍ਹਾਂ ਦੇ ਥਰੂ ਸਾਨੂੰ ਇਹ ਕਾਲਜ ਮਿਲਿਆ। ਚਾਹੇ ਹੁਣ ਇਹ ਸਰਕਾਰੀ ਕਾਲਜ ਹੈ, ਲੇਕਿਨ ਰੋਇਲ ਫੈਮਿਲੀ ਦਾ ਇਸ ਕਾਲਜ ਨਾਲ ਬਹੁਤ ਹੀ ਗਹਿਰਾ ਸੰਬੰਧ ਹੈ ਔਰ ਮਹਾਰਾਜਾ ਮਹਿੰਦਰ ਸਿੰਘ ਤੋਂ ਬਾਅਦ ਵੀ ਜਿੰਨੇ ਵੀ ਰਾਜੇ ਹੋਏ ਹੈ ਉਹਨਾਂ ਨੇ ਇਸ ਕਾਲਜ ਲਈ ਬਹੁਤ ਕੁਝ ਕੀਤਾ ਹੈ ਔਰ ਅਸੀਂ ਇਹ ਸੈਲੀਬ੍ਰੇਟ ਕਰਕੇ ਦਿਖਾਉਣਾ ਚਾਹ ਰਹੇ ਸੀਗੇ ਅੱਜ ਸਾਰੇ ਜਿਹੜੇ ਅੱਜ ਇਕੱਤਰਿਤ ਮਹਿਮਾਨ ਸੀ ਕਿ ਸਾਡਾ ਕਾਲਜ ਦੇ ਕੀ ਤਰੱਕੀ ਹੋਈ ਹੈ ਔਰ ਕਿੰਨਾ 165 ਸਾਲਾਂ ਬਾਅਦ ਵੀ 150 ਸਾਲਾਂ ਬਾਅਦ ਵੀ ਇਹਦੀ
1884 दे इनॉगरेशन हुई सी। उस तो बाद भी ये कॉलेज हर साल तरक्की दे शिखर नूं छू रहा है। For good health, please subscribe A1 Healthcare. For better music, subscribe A1 Music. For best informational programs, please subscribe A1 Punjabi TV. And for all updated news, please subscribe A1 News. ਸਰਕਾਰੀ ਕਣਕ ਦੀ ਭਰੀ ਹੋਈ ਟਰਾਲੀ ਸਮੇਤ ਦੋ ਮੁਜਰਮ ਪਵਨ ਕੁਮਾਰ ਤੇ ਕੌਸ਼ਲ ਕੁਮਾਰ ਜਿਹੜੇ ਕਿ ਡਿਪੂ ਹੋਲਡਰ ਪ੍ਰੀਤਮ ਸਿੰਘ ਦੀ ਮਿਲੀ ਭੁਗਤ ਨਾਲ ਸਰਕਾਰੀ ਕਣਕ ਨੂੰ ਲੋਕਾਂ ਵਿੱਚ ਵੇਚਣ ਜਾ ਰਹੇ ਸੀ। ਪੁਲਿਸ ਨੇ ਇਹਨਾਂ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਜੇ ਤੱਕ ਡਿਪੂ ਹੋਲਡਰ ਪ੍ਰੀਤਮ ਸਿੰਘ ਤੇ ਉਸਦਾ ਪੁੱਤਰ ਬੰਟੀ ਫਰਾਰ ਦੱਸੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਮੁਜਰਮਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਉੱਥੇ ਹੀ ਬਠਿੰਡਾ ਫੂਡ ਸਪਲਾਈ ਵਿਭਾਗ ਦੇ AFSO ਡਿਪਟੀ ਕਮਿਸ਼ਨਰ ਦੇ ਹੁਕਮਾਂ ਦੇ ਧੱਜੀਆਂ ਉਡਾਉਂਦੇ ਨਜ਼ਰ ਆਏ, ਕਿਉਂਕਿ ਬਠਿੰਡਾ DC ਦੁਆਰਾ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਮੀਡੀਆ ਦੇ ਨਾਲ ਖਬਰਾਂ ਨੂੰ ਲੈ ਕੇ ਤਾਲਮੇਲ ਕੀਤਾ ਜਾਵੇ, ਪਰ ਇਸ ਦੇ ਬਾਵਜੂਦ AFSO ਮੀਡੀਆ ਨਾਲ ਬਸ ਲੁਕੀ ਨਾਲ ਗੱਲ ਕਰਨ ਲੱਗੇ ਤੇ ਕੈਮਰੇ ਅੱਗੇ ਕੁਝ ਵੀ ਬੋਲਣ ਤੋਂ ਮਨਾ ਕਰ ਦਿੱਤਾ। ਥਾਣਾ ਥਰਮਲ ਦੇ ASA ਜਗਦੀਪ ਸਿੰਘ ਤੇ ਹੋਰ ਕੁਝ ਪਰਸਨਲ ਵਾਲੋਂ ਐਪਰਟ ਤੇ ਨਾ ਕਰਾਇਆ ਗਿਆ ਸੀ ਗੋਡਾਣਾ ਰੋਡ ਤੇ, ਤੇ ਉਹਨਾਂ ਨੇ ਇੱਕ ਟਰੈਕਟਰ ਟਰਾਲੀ ਜਿਹੜੀ ਕਿ ਬਿੱਡ ਦਾ ਕਣਕ ਭਰੀ ਹੋਈ ਸੀ ਚਿੱਟੇ ਗੱਟਿਆਂ ਦੇ ਵਿੱਚ 50 ਕਿਲੋ ਦੇ ਭਰਾਈ ਦੇ ਵਿੱਚ ਭਰੀ ਹੋਈ ਸੀ। ਅਤੇ ਪਵਨ ਕੁਮਾਰ ਅਤੇ ਕੌਸ਼ਲ ਕੁਮਾਰ ਜਿਹੜੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ ਇਹ ਲੈ ਕੇ ਜਾ ਰਹੇ ਸੀ ਮਰੋੜ ਮੰਡੀ। ਚੈੱਕ ਕਰਨ ਤੋਂ ਪਾਇਆ ਗਿਆ ਵੀ ਜਿਹੜੀ ਕਣਕ ਹੈ ਇਹ ਪ੍ਰੀਤਮ ਸਿੰਘ ਡਿਪੂ ਹੋਲਡਰ ਵੱਲੋਂ ਉਹਦੇ ਵੱਲੋਂ ਲੈ ਕੇ ਆਏ ਨੇ, ਉਹਦੇ ਨਾਲ ਮਿਲੀ ਭੁਗਤਾਨ ਲੈ ਕੇ ਆਏ ਨੇ।
ਕਰ ਕਰਕੇ ਜਿਹੜੀ ਲੋਕਾਂ ਨੂੰ ਦੇਣ ਵਾਸਤੇ ਆਈ ਸੀ, ਅੱਗੇ ਵੇਚਣ ਵਾਸਤੇ ਗਈ ਸੀ, ਜਿਹਦੀ ਇਨਵੈਸਟੀਗੇਸ਼ਨ ਆਲਰੇਡੀ ਚੱਲ ਰਹੀ ਹੈ ਅਤੇ ਜੋ ਇਹਦੇ ਵਿੱਚ ਦੋ ਮੁਲਜ਼ਮ ਪਵਨ ਕੁਮਾਰ ਅਤੇ ਕੁਸ਼ ਕੁਮਾਰ ਫੜੇ ਗਏ ਨੇ ਅਤੇ ਬਾਕੀ ਜਿਹੜੇ ਦੋਸ਼ੀ ਹਨ ਉਹ ਵੀ ਜਲਦ ਤੋਂ ਜਲਦ ਅਰੈਸਟ ਕਰਕੇ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਹਜੇ ਸਾਹਮਣੇ ਆਈ ਹੈ ਉਹ ਇਨਵੈਸਟੀਗੇਸ਼ਨ ਦੋ ਬੰਦੇ ਰੈੱਡ ਹੈਂਡਡ ਫੜੇ ਗਏ ਨੇ ਅਤੇ ਦੋ ਬੰਦੇ ਜਿਹੜਾ ਡੀਪੋ ਹੋਲਡਰ ਹੈ ਪ੍ਰੀਤਮ ਸਿੰਘ ਅਤੇ ਉਹਦਾ ਲੜਕਾ ਬੰਟੀ ਉਹ ਫੜਨੇ ਬਾਕੀ ਨੇ। ਪ੍ਰੀਤਮ ਸਿੰਘ ਬਾਬਾ ਫਰੀਦ ਅਗਰ ਇਹਦਾ ਡੀਪੂ ਹੈ ਉੱਥੋਂ ਦਾ ਹੀ ਰਹਿਣ ਵਾਲਾ ਪੁਲਿਸ ਵੱਲੋਂ 420-120 ਵੀ ਆਈ ਪੀ For good health, please subscribe A1 Healthcare. For better music, subscribe A1 Music. For best informational programs, please subscribe A1 Punjabi TV. And for all updated news, please subscribe A1 News. ਈਟੀਟੀ ਟੈਟ ਪਾਸ ਬੇਰੋਜ਼ਗਾਰ ਅਧਿਆਪਕਾ ਯੂਨੀਅਨ ਪੰਜਾਬ ਵੱਲੋਂ ਪੈਟਰੋਲ ਦੀਆਂ ਬੋਤਲਾਂ ਹੱਥ ਵਿੱਚ ਲੈ ਕੇ ਸਿੱਖਿਆ ਮੰਤਰੀ ਅਰੁਣਾ ਚੌਧਰੀ ਦੇ ਹਲਕੇ ਦੀਨਾਨਗਰ ਅੰਦਰ ਪੰਜਾਬ ਪ੍ਰਧਾਨ ਜਗਦੀਸ਼ ਫਾਜ਼ਿਲਕਾ ਦੀ ਅਗਵਾਈ ਵਿੱਚ ਪੰਜਾਬ ਭਰ ਦੇ ਬੇਰੋਜ਼ਗਾਰ ਅਧਿਆਪਕਾਂ ਵੱਲੋਂ ਸ਼ੂਗਰ ਮਿੱਲ ਪਨਿਆੜ ਦੇ ਨੇੜੇ ਬਣੀ ਪਾਣੀ ਦੀ ਟੈਂਕੀ ਉੱਪਰ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਨ੍ਹਾਂ ਨੇ ਦੱਸਿਆ ਕਿ ਉਨ੍ਹਾਂ ਦੀਆਂ ਪੋਸਟਾਂ ਕੱਢਣ ਸੰਬੰਧੀ ਮੰਗ ਨਾ ਮੰਨੇ ਜਾਣ ਤੱਕ ਬੇਰੋਜ਼ਗਾਰ ਅਧਿਆਪਕ ਵੱਲੋਂ ਰੋਸ ਧਰਨਾ ਜਾਰੀ ਰਹੇਗਾ। ਉਨ੍ਹਾਂ ਨੇ ਇਹ ਵੀ ਕਿਹਾ ਕਿ ਜੇ ਪ੍ਰਸ਼ਾਸਨ ਵੱਲੋਂ ਉਨ੍ਹਾਂ ਨੂੰ ਜ਼ਬਰੀ ਥੱਲੇ ਉਤਾਰਨ ਲਈ ਧੱਕੇਸ਼ਾਹੀ ਕੀਤੀ ਗਈ ਤਾਂ ਉਨ੍ਹਾਂ ਵੱਲੋਂ ਪੈਟਰੋਲ ਪਾ ਕੇ ਆਤਮ ਹੱਤਿਆ ਕਰ ਲਿੱਤੀ ਜਾਵੇਗੀ। ਅਸੀਂ ਧਰਨਾ ਦਿੱਤਾ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਈਟੀਟੀ ਟੈਟ ਪਾਸ ਲਈ ਖਾਲੀ ਪਈਆਂ ਅਸਾਮੀਆਂ ਜਲਦੀ ਤੋਂ ਜਲਦੀ ਭਰੀਆਂ ਜਾਣ, ਅਸੀਂ ਆਪਣਾ ਹੱਕ ਲੈ ਕੇ ਹਟਾਂਗੇ, ਪੈਸੇ ਨਹੀਂ ਅਸੀਂ ਹੱਟਦੇ। ਈਟੀਟੀ ਟੈਟ ਪਾਸ ਪਹਿਲਾਂ ਈਟੀਟੀ ਕੀਤੀ, ਇੰਨਾ ਪੈਸਾ ਖਰਚ ਕੀਤਾ, ਫਿਰ ਟੈਟ ਪਾਸ ਕੀਤਾ, ਫਿਰ ਵੀ ਅਜੇ ਬੜਾ ਔਖਾ, ਬਹੁਤ ਔਖਾ ਟੈਟ ਪਾਸ ਕੀਤਾ, ਇੰਨਾ ਔਖਾ ਪਾਉਂਦੇ ਆ ਟੈਟ ਪਾਸ, ਬਹੁਤ ਬਹੁਤ ਔਖਾ, ਬਹੁਤ ਪੜ੍ਹਾਈ ਕੀਤੀ, ਜਿਸ ਲਈ ਸਾਨੂੰ ਹੁਣ ਪਿੱਛੇ ਜੇ ਅਸਾਮੀਆਂ ਬੀਐਡ ਦੀਆਂ ਕੱਢ ਦਿੱਤੀਆਂ ਪਰ ਈਟੀਟੀ ਦੀਆਂ ਅਸਾਮੀਆਂ ਖਾਲੀ ਪਈਆਂ ਉਹ ਨਹੀਂ ਕੱਢੀਆਂ, ਇਸ ਲਈ ਸਾਡਾ ਇਹੀ ਮੰਗ ਹੈ ਸਾਡੀ ਈਟੀਟੀ ਦੀਆਂ ਪੋਸਟਾਂ ਜਲਦੀ ਤੋਂ ਜਲਦੀ ਈਟੀਟੀ ਦੀਆਂ ਪੋਸਟਾਂ ਕੱਢੀਆਂ ਜਾਣ। ਅਸੀਂ ਅੱਜ ਜਿਹੜਾ ਟੈਂਕੀ ਤੇ ਚੜ੍ਹੇ ਹਾਂ ਇਹ ਅਸੀਂ ਮਜਬੂਰ ਹੋ ਕੇ ਚੜ੍ਹੇ ਹਾਂ, ਅਗਰ ਸਾਨੂੰ ਆਪਣਾ ਹੱਕ ਨਹੀਂ ਮਿਲਦਾ, ਸਾਡੀ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਇਸ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ, ਸਿੱਖਿਆ ਮੰਤਰੀ ਹੋਣਗੇ। ਟੈਟ ਪਾਸ 2016 ਯੂਨੀਅਨ ਅਸੀਂ ਕਾਫੀ ਸਮੇਂ ਤੋਂ ਪੰਜਾਬ ਸਰਕਾਰ ਦੇ ਲਾਰਿਆਂ ਤੋਂ ਤੰਗ ਆ ਕੇ ਅੱਜ ਅਸੀਂ ਦੀਨਾਨਗਰ ਵਿਖੇ ਇੱਕ ਪੱਕਾ ਮੋਰਚਾ ਦੇ ਰੂਪ ਵਿੱਚ ਟੈਂਕੀ ਤੇ ਚੜ੍ਹ ਚੁੱਕੇ ਹਾਂ, ਜੋ ਕਿ ਸਾਡੇ ਸਾਥੀ ਬਹੁਤ ਸਮੇਂ ਤੋਂ ਅਰੁਣਾ ਚੌਧਰੀ ਤੇ ਕੈਪਟਨ ਸਰਕਾਰ ਦੀਆਂ ਮਿੱਠੀਆਂ ਗੋਲੀਆਂ ਤੋਂ ਤੰਗ ਆ ਕੇ ਅੱਜ ਅਸੀਂ ਆਪਣੇ ਜੋਬ ਪ੍ਰਤੀ ਲੈਣ ਲਈ ਇੱਥੇ ਪਹੁੰਚ ਚੁੱਕੇ ਹਾਂ।
ਤੇ ਜੋ ਵੀ ਸਾਡੇ ਨਾਲ ਇਥੋਂ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਅਧਿਕਾਰੀ ਸਾਨੂੰ ਕਿਸੇ ਤਰ੍ਹਾਂ ਦਾ ਪਰੇਸ਼ਾਨ ਜਾਂ ਤੰਗ ਕਰੇਗਾ, ਸਾਡੇ ਸਾਥੀਆਂ ਕੋਲ ਪੈਟਰੋਲ ਦੀਆਂ ਬੋਤਲਾਂ ਤੇ ਸਲਫਾਸ ਦੀਆਂ ਗੋਲੀਆਂ ਨੇ, ਅਸੀਂ ਆਦਿ ਆਤਮਦਾਹ ਕਰਨ ਤੋਂ ਜ਼ਿਆਦਾ ਜਾਨਾਂ ਤੋਂ ਗੁਰੇਜ ਨਹੀਂ ਕਰਾਂਗੇ ਤੇ ਆਦਿ ਜਾਨਾਂ ਇੱਕ ਮਿੰਟ ਵਿੱਚ ਲਾਸ਼ਾਂ ਸਾਡੀਆਂ ਉੱਪਰੋਂ ਥੱਲੇ ਆ ਜਾਣਗੇ। ਇਸ ਲਈ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ, ਜੇ ਕੋਈ ਸਾਡੀ ਕੈਪਟਨ ਸਾਹਿਬ ਦੇ ਨਾਲ ਜਲਦ ਮੀਟਿੰਗ ਕਰਕੇ ਕੋਈ ਈਡੀਟੀ ਪੋਸਟਾਂ ਬਾਰੇ ਪੱਕਾ ਹੱਲ ਨਾ ਕੱਢਾ ਗਿਆ ਤਾਂ ਅਸੀਂ ਸੰਘਰਸ਼ ਨੂੰ ਇਸ ਤੋਂ ਵੱਧ ਕੇ ਤੇਜ਼ ਕਰਾਂਗੇ। ਆਉਣ ਵਾਲੀ 22 ਤਰੀਕ ਨੂੰ ਕੈਪਟਨ ਸਾਹਿਬ ਦੀ ਜੋ ਰੈਲੀ ਕੀਤੀ ਜਾ ਰਹੀ, ਉਹਦੇ ਵਿੱਚ ਵੀ ਉਸਦਾ ਕਾਲੀਆਂ ਝੰਡਿਆਂ ਨਾਲ ਵਿਰੋਧ ਕਰਾਂਗੇ। ਸਰ, ਅਸੀਂ ਮੰਗ ਨੂੰ ਇਹ ਲੈ ਕੇ ਚੜਿਆ ਕਿ ਸਾਨੂੰ 2016 ਟੈਟ ਪਾਸ ਨੂੰ ਕਾਫੀ ਸਮੇਂ ਤੋਂ ਸਰਕਾਰ ਲਾਰਾ ਲਾ ਰਹੀ ਹੈ ਕਿ ਤੁਹਾਡੀਆਂ ਪੋਸਟਾਂ ਅੱਜ ਕੱਢ ਦਾਂਗੇ ਕੱਢ ਦਾਂਗੇ। RTI ਰਾਹੀਂ 5000 ਦੇ ਕਰੀਬ ਪੋਸਟ ਖਾਲੀ ਪਈ ਹੈ, ਕੁਛ ਪ੍ਰਮੋਸ਼ਨਾਂ ਵੀ ਚੱਲ ਰਹੀਆਂ ਨੇ, ਹਾਲੇ ਕਿ BED ਟੀਚਰਾਂ ਦੀਆਂ ਪੋਸਟਾਂ ਕਿ ਸਰਕਾਰ ਨੇ ਕੱਢ ਦਿੱਤੀਆਂ 5-4 ਹਜ਼ਾਰ ਦੇ ਕਰੀਬ। ਇਸ ਲਈ ਸਾਡੀ ਸਰਕਾਰ ਤੋਂ ਇੱਕ ਮੰਗ ਹੈ ਕਿ ਸਾਡਾ ਵਾਜਬ ਹੱਕ ਹੈ ਕਿ ਸਾਡੀਆਂ ETT ਦੀਆਂ ਪੋਸਟਾਂ ਜਲਦ ਤੋਂ ਜਲਦ ਕੱਢੀਆਂ ਜਾਣ। ਜੋ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਹਰ ਘਰ ਨੂੰ ਇੱਕ ਨੌਕਰੀ ਦਾ ਵਾਅਦਾ ਦਿੱਤਾ ਸੀ, ਉਹ ਵੀ ਅਸੀਂ ਪਿੰਡ ਪਿੰਡ ਜਾ ਕੇ ਸਰਕਾਰ ਦਾ ਵੱਡੀ ਪ੍ਰਚਾਰ ਕਰਾਂਗੇ ਕਿ ਸਰਕਾਰ ਨੇ ਆਦੀ ਸੱਤਾ ਵਿੱਚ ਆਉਣ ਦੀ ਖਾਤਰ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਅੱਜ ਉਹਨਾਂ ਦਾ ਪਰਦਾਫਾਸ਼ ਕੀਤਾ ਜਾ ਰਿਹਾ ਪਿੰਡ ਪਿੰਡ ਜਾ ਕੇ। For good health, please subscribe A1 Healthcare. For better music, subscribe A1 Music. For best informational programs, please subscribe A1 Punjabi TV. And for all updated news, please subscribe A1 News. ਫਤਿਹਗੜ੍ਹ ਸਾਹਿਬ ਦੇ ਪਿੰਡ ਗੂਣੀਆਂ ਮਾਜਰਾ ਵਿਖੇ ਸੈਂਟਰ ਵਾਲਮੀਕਿ ਸਭਾ ਦੀ ਅਹਿਮ ਮੀਟਿੰਗ ਕੌਮੀ ਪ੍ਰਧਾਨ ਗਿਰਜਾ ਰਾਮ ਦੀ ਪ੍ਰਧਾਨਗੀ ਹੇਠ ਕੀਤੀ ਗਈ, ਜਿਸ ਦੌਰਾਨ 7 ਅਕਤੂਬਰ ਨੂੰ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਪੁਰਾਣੀ ਸਰਹੰਦ ਮੰਡੀ ਵਿਖੇ ਧੂਮਧਾਮ ਨਾਲ ਮਨਾਏ ਜਾਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਵਰਕਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸਮੂਲਿਤ ਕਰਕੇ ਮਹਾਰਿਸ਼ੀ ਵਾਲਮੀਕਿ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਪਵਿੱਤਰ ਪ੍ਰਗਟ ਦਿਹਾੜਾ 7 ਅਕਤੂਬਰ ਦਿਨ ਸ਼ਨੀਵਾਰ ਨੂੰ ਸਰਹੰਦ ਮੰਡੀ ਵਿਖੇ ਮਨਾਇਆ ਜਾ ਰਿਹਾ ਔਰ ਜਿਸ ਦੇ ਵਿੱਚ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਪੰਜਾਬ ਦੀ ਪਹੁੰਚ ਰਹੀ ਹੈ। ਅਸੀਂ ਸੰਦੇਸ਼ ਪੰਜਾਬ ਦੇ ਵਿੱਚ ਪੂਰੇ ਦੇਸ਼ ਵਾਸੀਆਂ ਨੂੰ ਦੇ ਰਹੇ ਹਾਂ ਕਿ ਹੁਣ ਤਾਂ ਜਾਗੋ, ਨਸ਼ੇ ਤਿਆਗੋ, ਪੈਸੇ ਬਚਾਓ, ਬੱਚੇ ਪੜ੍ਹਾਓ, ਕਰਮ ਬਦਲੋ, ਧਰਮ ਨਾ ਬਦਲੋ, ਵਿਆਹ ਸ਼ਾਦੀ ਘੱਟ ਖਰਚ ਕਰੋ, ਪਾਣੀ ਬਚਾਓ, ਰੁੱਖ ਲਗਾਓ, ਮਨੁੱਖ ਬਚਾਓ, ਧੀਆਂ ਨੂੰ ਭੁੱਖਾਂ ਚ ਨਾ ਮਾਰੋ, ਧੀ ਬਚਾਓ। ਪਿੰਡ ਗੁਣੀਆਂ ਮਾਜਰੇ ਵਿਖੇ ਸੈਂਟਰਲ ਵਾਲਮੀਕ ਸਭਾ ਦੀ ਜੋ ਮੀਟਿੰਗ ਰੱਖੀ ਹੈ ਉਸਦੇ ਸੰਬੰਧ ਵਿੱਚ ਹੈ ਕਿ 7 ਅਕਤੂਬਰ ਨੂੰ
ਭਗਵਾਨ ਮਹਾਰਿਸ਼ੀ ਵਾਲਮੀਕ ਸਵਾਮੀ ਜੀ ਦਾ ਪ੍ਰਗਟ ਦਿਹਾੜਾ ਸਰਹੰਦ ਵਿਖੇ ਪੁਰਾਣੀ ਦਾਣਾ ਮਨਾਇਆ ਜਾ ਰਿਹਾ ਹੈ ਔਰ ਅਸੀਂ ਹਰ ਇੱਕ ਵਰਕਰ ਨੂੰ ਹਰ ਇੱਕ ਮੈਂਬਰ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹਮਾ ਕੇ ਇਸ ਸਮਾਗਮ ਵਿੱਚ ਪਹੁੰਚੋ ਅਤੇ ਭਗਵਾਨ ਮਹਾਰਿਸ਼ੀ ਵਾਲਮੀਕ ਸਵਾਮੀ ਜੀ ਦੀ For good health, please subscribe A1 Healthcare. For better music, subscribe A1 Music. For best informational programs, please subscribe A1 Punjabi TV. And for all updated news, please subscribe A1 News.